ਬismillahir Rahmanir Rahim 사ਜਣੋ ਤੇ ਮਿੱਤਰੋ ਪੰਜਾਬ ਵਾਸੀ ਹੋਣ ਦੇ ਆਪਣੇ ਰਹਿਤ ਉੱਤੇ ਮਾਨ ਕਰਨਾ ਤੇ ਉਹਦੇ ਵਿਦਾਲ ਲਈ ਦਿਨ ਰਾਤ ਜਤਨ ਕਰਨਾ ਸਾਡਾ ਬੁੱਢਲਾ ਫਰਜ਼ ਤੇ ਖਾਸ ਤੌਰ ਤੇ ਜਿਵੇਂ ਪੰਜਾਬ ਦੀ ਰਹਿਤ ਤੇ ਬੋਲੀ ਦੇ ਖਿਲਾਫ ਸਾਜਸ਼ਾ ਕੀਤੀ ਗਈਆਂ ਤੇ ਇਹਨੂੰ ਮੁਕਾਉਣ ਲਈ ਹਰ ਬੁੱਕਣ ਕੋਸ਼ਿਸ਼ ਕੀਤੀ ਗਈ ਇਸ ਤੋਂ ਬਾਅਦ ਇੱਕ ਵਾਰੀ ਫੇਰ ਇਸ ਬੋਲੀ ਦਾ ਢੋਲ ਵਜਣਾ ਤੇ ਹਰ ਪੰਜਾਬੀ ਦਾ ਗੱਜ ਵਜ ਕੇ ਆਪਣੀ ਹੋਂਦ ਉੱਤੇ ਮਾਨ ਕਰਨਾ ਸਾਬਤ ਕਰਦਾ ਹੈ ਕਿ ਸਾਡੀ ਮਾਂ ਬੋਲੀ ਕਦੀ ਨਹੀਂ ਮਰੇਗੀ ਅੱਜ ਜਦੋਂ ਪੰਜਾਬ ਸਰਕਾਰ ਵੀ ਸਾਡਾ ਕਲਚਰ ਦੇ ਮਨਾਨ ਉੱਤੇ ਮਜਬੂਰ ਹੋ ਰਹੀ ਏ ਇਹ ਗੱਲ ਨਵੀਂ نسل ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਇਹ ਦੇ ਪਿੱਛੇ ਕਿੰਨਾ ਲੋਕਾਂ ਦੀ ਕੋਸ਼ਿਸ਼ ਤੇ ਆਸਤਾਨੇ ਇਹ ਕੋਈ ਇੱਕਦ ਸਾਲ ਜਾਂ 5-10 ਵਰਿਆਂ ਦੀ ਗੱਲ ਨਹੀਂ ਬਲਕਿ 72 ਸਾਲਾਂ ਦੀ ਮਿਹਨਤ ਤੇ ਤਾਰੀਖ ਦੰਦ ਦਿੱਤੀ ਜਾਏ ਅੱਜ ਦਾ ਨਿਆਣਾ ਜਾਂ ਜਵਾਨ ਬਾਬਾ ਬੁੱਲੇ ਸ਼ਾ ਜਾਂ ਸ਼ਾਹ ਉਸਤਾਨ ਦੇ ਨਾਮ ਤੋਂ ਜਾਣੂ ਏ ਪਰ ਉਹਨੂੰ ਇਹ ਇਲਮ ਪੂਰੀ ਤਰ੍ਹਾਂ ਨਹੀਂ ਕਿ ਮਹਾਨ ਬੋਲੀ ਦੇ ਮਹਾਨ ਸ਼ਾਇਰਾਂ ਦੀ ਰਿਖਤਾ ਨਾਲ ਸਾਡੀ ਜੁੜਤ ਬਣਾਈ ਰੱਖਣ ਵਾਲੇ ਕੌਣ ਕੌਣ ਲੋਕ ਸਨ ਜਿਸ ਦੇ ਬਾਬਾ ਵਾਰਿਸ ਸ਼ਾਹ ਦਾ ਨਾਂ ਸਾਡਾ ਮਾਂ ਨੇ ਉਥੇ ਹੀ ਬਾਬੇ ਫਕੀਰਵੰਸ ਫਕੀਰ ਉਹਨਾਂ ਦਾ ਨਾਂ ਵੀ ਉਹਨਾਂ ਹੀ ਮੁੱਢ ਵਰਤਮਾਨ ਜੋਗੇ ਡਾਕਟਰ ਫਕੀਰਮੰਦ ਦੋਰਾ 70 80 ਵਰੇ ਪਹਿਲਾਂ ਉਦੋਂ ਪੰਜਾਬੀ ਦਾ ਚੰਡਾ ਚੁਕਿਆ ਜਦੋਂ ਇਸ ਬੋਲੀ ਨੂੰ ਸਿੱਖਿਆ ਨਾਲ ਜੋੜ ਕੇ ਇਹਦੀ ਲਿੰਦਿਆ ਕੀਤੀ ਜਾਂਦੀ ਸੀ ਫਿਰ ਇੱਕ ਹੋਰ ਵੱਡਾ ਨਾਂ ਮੁਸਤਾਕ ਬਾਟਰ ਦਾ ਜੀ ਜਿਨ ਹਉਸ ਵੇਲੇ ਪੰਜਾਬੀ ਤੈਰੀਕ ਸ਼ੁਰੂ ਕੀਤੀ ਜਦੋਂ ਪੰਜਾਬੀ ਬੋਲਣ ਲਿਖਣ ਤੇ ਪੜਨ ਨੂੰ ਜਾਲਸ ਨਾਲ ਜੁੜਨ ਦੀ ਸੱਚਾ ਆਪਣੇ ਜੁਗਰ ਉਤਸਰ ਮੈਂ ਵੀ ਮੁਸਤਾਕ ਮੱਟਰਾਂ ਦੇ ਪੈਰਾਂ ਦੇ ਪੈਰ ਰੱਖ ਕੇ ਪੰਜਾਬੀ ਬੋਲੀ ਦੇ ਅਖਾਲੀ ਨਾਰੇ ਲਾਏ ਤੇ ਆਪਣੇ ਵਾਲਦ ਸੁਸੀ ਗੁਲਾਮਦਰਾਂ ਦੇ ਉਸ ਵਿਰਸੇ ਦੀ ਲਜਜ ਪਾਲਣ ਦੀ ਮਾੜੀ ਮੋਟੀ ਕੋਸ਼ਿਸ਼ ਕੀਤੀ ਜਿਹੜਾ ਪੰਜਾਬੀ ਨਾਲ ਜੁੜੇ ਦੀ ਸ਼ਕਲ ਵਿੱਚ ਮੈਨੂੰ ਗੁਰੂਤ ਦੀ ਥਾਂ ਮਿਲਿਆ ਸੀ ਫਿਰ ਰਾਜਾ ਰਸਾਲ ਹੋਰੀ ਸ਼ਫਕਤ ਮਿਰਜ਼ਾ ਕਮਲ ਮੁਸਤਾਕ ਫਖਰ ਜ਼ਮਾਨ ਦੇ ਨਾਲ ਨਾਲ ਕਿਸਮਤ ਬੱਟੋ ਰਹੀ ਵੀ ਉਹ ਲੋਕ ਨੇ ਜਦੋਂ ਅੱਜ ਅਭੀ ਦਚੰਡਾ ਉਚਾ ਕਰਲੇ ਆਪਣਾ ਸਭ ਕੁਝ ਮਾਂ ਬੋਲੀ ਦੇ ਨਾਂ ਮਲਾਇਆ ਵੀਰ ਲਜ਼ੀਰ ਕੋਟ ਦੀ ਗੱਲ ਨਾ ਕੀਤੀ ਜਾਏ ਤੇ ਜ਼ਿਆਤੀ ਹੋਏਗੀ ਉਹਨਾਂ ਮੁਸ਼ਕਲ ਹਾਲਾਤਾਂ ਵਿੱਚ ਵੀ ਪੰਜਾਬੀ ਦੀ ਜੋ ਸਵੈ ਕੀਤੀ ਉਹ ਘੱਟ ਲੋਕਾਂ ਦੇ ਸਿਰਛਾਈ ਪੰਜਾਬੀ ਇਤਿਹਾਸ ਦੇ ਮੋੜੀਆਂ 'ਚੋਂ ਇੱਕ ਵੱਡਾ ਨਾਂ ਵੀਰ ਅਲੀਆਸ ਕੁਮਰੋਰੀ ਵੀ ਉਦੋਂ ਤੋਂ ਕੰਮ ਕਰ ਰਹੇ ਨੇ ਜਦੋਂ ਪੰਜਾਬੀ ਦਾ ਨਾਂ ਲੈਣਾ ਵੀ ਗਦਾਰੀ ਸਮਝਿਆ ਜਾਂਦਾ ਸੀ ਅਲੀਆਸ ਕੁਮਰੋਰਾ ਅਦਬੀ ਤੇ ਅਮਲੀ ਦੋਹਾਂ ਮੋਰਚਿਆਂ 'ਤੇ ਆਪਣੀ ਮਾਂ ਬੋਲੀ ਦੀ ਜੰਗ ਬੜੀ ਭਰਮੇ ਅੰਦਾਜ਼ ਦਲੜੀ ਅੱਜ ਦੇ ਤਰੀਕੀ ਦੋਸਤਾਂ ਦੀ ਮਿਹਨਤ ਵੀ ਕਮਾਲ ਏ ਜਿੰਨਾ 14 ਮਾਰਚ ਤੇ ਪਹਿਲੀ ਚੇਤਨ ਨੂੰ ਪੰਜਾਬੀ ਰੈਤਲਦਿਆਰ ਮਨਾਉਣ ਦੀ ਦੀ ਰੱਖੀ ਅਹਿਮਦ ਰਜ਼ਾ ਬੱਟੂ ਕਾਜ਼ੀ ਤਾਰਿਕ ਦੇ ਫੈਦਾ ਜੀ ਤਾਰਿਕ ਜਤਾਲਾ ਜੀ ਅਫਜ਼ਲ ਸਾਹਿਬ ਬਾਬਾ ਨਜ਼ਮੀ ਤੇ ਮੀ ਆਸਫ ਸੜੇ ਬਹੁਤ ਸਾਰੇ ਸੱਜਣ ਤੇ ਬੇਲੀ ਨੇ ਜਿਹੜੇ ਅਗਲੇ ਮਿਹ आजम ਤੇ ਲੜੇ ਤੇ ਆਪਣਾ ਹੱਕ ਖੋ ਕੇ ਲਿਆ ਪੰਜਾਬੀ ਰੈਤਲਦਿਆਰ ਬਾਰੇ ਇੱਕ ਹਕੀਕਤ ਹੋਰ ਵੀ ਏ ਜਿਹੜੀ ਘੱਟ ਲੋਕ ਜਾਣਦੇ ਨੇ ਕਿ ਜਦੋਂ ਸਰਕਾਰ ਦੂਜੀਆਂ ਬੋਲੀਆਂ ਦੇ ਧਿਆਨ ਪੰਜਾਬੀਆਂ ਦੇ ਖਰਚੇ ਉੱਤੇ ਮਨਾਰੀ ਸੀ ਉਸ ਵੇਲੇ ਪੁਲਿਆਖਾ ਟੀਵੀ ਨੇ ਇੱਕ ਅਜਈ ਮਹੰਮ ਸ਼ੁਰੂ ਕੀਤੀ ਜਿਹਦੇ ਬਾਅਦ ਉਸ ਵੇਲੇ ਦੇ ਵਜ਼ੀਰ ਤੇ ਸ਼ਾਫ ਯਮਲੋਂ ਮਿੰਨਤ ਸਬਾਲਤ ਕੀਤੀ ਗਈ ਕਿ ਤੁਸੀਂ ਇਹ ਮਹੰਮ ਰੋਕ ਦਿਓ ਆ인다ਸੀ ਪੰਜਾਬ ਕਲਚਰ ਦੇ ਸਰਕਾਰੀ ਤੌਰ ਤੇ ਬਨਾਮ ਆਗੀ ਉਹ ਸੱਜਣ ਕੱਲ ਵੀ ਗੁਮਨਾਮ ਸਨ ਤੇ ਅੱਜ ਵੀ ਉਹਨਾਂ ਨੂੰ ਕਿਸੇ ਸਰਾਨਾਂ ਦੀ ਲੋੜ ਨਹੀਂ ਕਿਉਂ ਜੀ ਉਹਨਾਂ ਦਾ ਆਖਣਾ ਹੈ ਕਿ ਅਸੀਂ ਇਹ ਸਭ ਆਪਣੀ ਮਾਂ ਬੋਲੀ ਲਈ ਫਰਜ਼ਾਨ ਕੀਤਾ ਸਾਨੂੰ ਨਮੂਦੋ ਨਮਾਇਸ਼ ਦੀ ਕੋਈ ਲੋੜ ਨਹੀਂ ਸਰਕਾਰ ਨੇ ਸਾਡੇ ਅੱਗੇ ਹੱਥ ਬੰਨੇ ਤੇ ਸਾਡੀ ਗੱਲ ਮੰਨੀ ਸਾਡੇ ਲਈ ਇਨਾ ਹੀ ਬਤੇਰਾ ਹੈ ਇਨਾ ਸਜਣਾ ਦੇ ਨਾਲ ਨਾਲ ਉਹ ਸਾਰੇ ਮਿੱਤਰ ਪਿਆਰੇ ਜਿਹੜੇ ਸਾਡੇ ਨਾਲ ਜੁੜੇ ਤੇ ਅੱਜ ਵੀ ਨਾਲ ਖੜੋਤੇ ਨੇ ਉਹਨਾਂ ਸਭ ਨੂੰ ਸਲਾਮੀ ਜਿਨ੍ਹਾਂ ਆਪਣੀ ਜਮਾ ਪੂੰਜੀ ਇਸ ਕਾਜ਼ ਦੇ ਨਾਵੇਂ ਲਾਈ ਉਹ ਵੀ ਸਿਰ ਮੱਥੇ ਉੱਤੇ ਉਹ ਬੇਲੀ ਜਿਹੜੇ ਪੰਜਾਬੀ ਇਤਿਹਾਸ ਦੀ ਇੱਕ ਝੰਡੀ ਬਣ ਕੇ ਖੜੋਤੇ ਰਹਿ ਸਾਡੇ ਲਈ ਸਭ ਬਰਾਬਰ ਨੇ ਗੱਲ ਨਤੀਜਿਆਂ ਦੀ ਹੁੰਦੀ ਏ ਜਿੱਤ ਦੀ ਗੱਲ ਕੀਤੀ ਜਾਂਦੀ ਏ ਇਹ ਗੱਲਾਂ ਨਹੀਂ ਸੋਚੀਆਂ ਜਾਂਦੀਆਂ ਕਿ ਕਿਸ ਨੇ ਜੰਗ 'ਚ ਕੀ ਕੀਤਾ ਵੱਡੇ ਲੋਕ ਤੇ ਧਰਤੀ ਦੇ ਦਲੇਰ ਪੁੱਤਰ ਕਦੀ ਇਹ ਨਹੀਂ ਆਦੇ ਕਿ ਜੰਗ ਮੈਂ ਜਿੱਤੀ ਜਾਂ ਮੈਂ ਵਾਦ ਕੇ ਲੜਿਆ ਹੁਣ ਮੇਰੇ ਸਿਰ ਉੱਤੇ ਪੱਗ ਬੰਨੋ ਅਸਲ ਗੱਲ ਉਹ ਮੰਜ਼ਲ ਹੁੰਦੀ ਏ ਜਿਹਨੂੰ ਹਾਸਲ ਕਰਨ ਲਈ ਪੈਂਦਾ ਕੀਤਾ ਜਾਂਦਾ ਏ ਮੇਰੇ ਤੇ ਪੰਜਾਬ ਦੀ ਇਸ ਧਰਤੀ ਲਈ ਸਭ ਸਾਰੇ ਬਰਾਬਰ ਨੇ ਭਾਵੇਂ ਉਹ ਕਿਸੇ ਵੀ ਮੌਜੂਦ ਤੇ ਲੜੇ ਜਾਂ ਖਲੋਕੇ ਲੜਨੇ ਵਾਲੇ ਦਾ ਹੌਸਲਾ ਮਦੰਦੇ ਰਹਿ ਸਜਣੋ ਤੇ ਮਿਸਤਰੋ 14 ਮਾਰਚ ਤੇ ਪਹਿਲੀ ਚੇਤਰ ਇਸ ਵਾਰ ਸਰਕਾਰ ਪਹਿਲੀ ਵਾਰੀ ਪੰਜਾਬੀ ਕਲਚਰ ਦੇ ਮਨਾ ਰਹੀ ਜੀ ਅਸੀਂ ਉਹਦੀ ਵੀ ਸਲਾਹਨਾ ਕਰਦੇ ਹਾਂ ਕਿ ਉਹਨੇ ਸਾਡੇ ਹੱਕ ਮੰਨੇ ਤੇ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ ਦਾ ਮੂੰਹ ਖੋਲਿਆ ਗੱਲ ਸ਼ੁਰੂ ਹੋ ਗਈ ਜੀ ਅੱਗੇ ਜਾ ਕੇ ਪੰਜਾਬੀ ਬੋਲੀ ਸਕੂਲਾਂ ਅੰਦਰ ਵੀ ਪੜਾਈ ਜਾਏਗੀ ਤੇ ਸਰਕਾਰ ਦੀ ਬੋਲੀ ਵੀ ਜ਼ਰੂਰ ਬਣੇਗੀ ਮੋਢੇ ਨਾਲ ਮੋਢਾ ਲਾਈ ਰੱਖਣਾ ਪੰਜਾਬ ਬਾਰੇ ਸਿਰ ਪੰਜਾਬੀ ਬਣ ਕੇ ਸੋਚਣਾ ਪੰਜ ਦਰਿਆਵਾਂ ਦੀ ਧਰਤੀ ਦੇ ਸੱਕੇ ਬਣ ਕੇ ਰਹਿਣਾ ਜੇਕਰ ਕੋਈ ਪੰਜਾਬੀ ਦਾ ਕੰਮ ਆ ਤੁਹਾਡੀ ਪਗ ਆਪਣੇ ਸਰ ਬੰਨਾ ਚਾਏ ਜਾਂ ਤੁਹਾਡਾ ਕਰੈਡਿਟ ਆਪਣੇ ਨਾਮੇ ਲਾਣਾ ਚਾਏ ਤੇ ਅਸਕੇ ਦੇ ਦੇਣਾ ਜੇਕਰ ਪੰਜਾਬੀ ਦਾ ਪਲਾ ਹੋ ਰਿਹਾ ਹੋਵੇ ਤੇ ਫਿਰ ਕਿਸੇ ਛੋਟੇ ਬੰਦੇ ਨੂੰ ਵੀ ਵੱਡਾ ਮੰਨ ਲੈਣ ਕੋਈ ਅਰਜ਼ ਨਹੀਂ ਅਸੀਂ ਤੇ ਉਜਵੀ ਉਸ ਜੀਵ ਧਰਤੀ ਤੇ ਰੈਤਲ ਦੇ ਵਾਰਸਾਂ ਜਿਹੜੀ ਦੂਜਿਆਂ ਨੂੰ ਅਤਾ ਕਰਕੇ ਰਾਜ਼ੀ ਹੁੰਦੀ ਏ ਪੰਜਾਬੀ ਰੈਤਲ ਦੀਆਂ ਰੱਜ ਰੱਜ ਮੁਬਾਰਕਾ ਖੁਸ਼ੀਆਂ ਮਨਾਓ ਤੇ ਪੰਜਾਬ ਦੇ ਰੰਗ ਖੂਬ ਮਨਾਓ ਇਜਾਜ਼ਤ ਦਿਓ ਰੱਬ ਰੱਖੇ うん。